स्वागत है हुशियारपुर न्यूज़ देख रहे हैं तमाम दर्शकों का। मैं चेतन कश्यप। सो एजुकेशनल सैक्टर च पिछले लंबे समय तो सेवावां निभा रही दुआबा खेत्र की प्रसिद्ध सिक्ख्या संस्था GNA यूनिवर्सिटी जो कि नैक एक्रेडिटेड यूनिवर्सिटी है तो अज विद्यार्थियों की पहली पसंद बन चुकी है। तो इतों के पढ़े लिखे विद्यार्थी ना ही कल्ले भारत देश में ही बल्कि विदेशों में भी वख-वख अहुदियां ते तैनात होकर सेवावां निभा रहे हैं तो अपने देश अते अपने शहर का नाम रोशन कर रहे हैं। सो अज एक बार फिर तो हुशियारपुर न्यूज़ की टीम GNA यूनिवर्सिटी फगवाड़ा विखे पहुंची है। इतों की मैनेजमेंट के नाल गलबात करांगे कि एजुकेशनल सैक्टर च स्टूडेंट्स नूं की फैसिलिटीज़ है उन्होंने वालों जिहड़ियां मुहैया करवाइया जा रही ने। सो मेरे नाल इस वक्त गलबात करने लिए GNA यूनिवर्सिटी के एग्जीक्यूटिव इंजीनियर गुरमीत सिंह मौजूद ने। उन्होंने गलबात करांगे कि एजुकेशनल सैक्टर के GNA यूनिवर्सिटी वालों की सहूलतावां जिहड़ियां स्टूडेंट्स नूं प्रदान कीतियां जा रही ने। सर स्वागत है हुशियारपुर न्यूज़ चैनल से। सब तो पहला तो जी बहुत बहुत धन्यवाद तुहाडा चेतन जी कि तुसीं अज GNA यूनिवर्सिटी में आए हैं और जो तुहाडा एक फर्ज है समाज के प्रति कि असी किस तरीके नाल लोगों को अवेयर करना है कि असी आपके बच्चों के भविष्य के लिए जो एजुकेशन अदारियां दी किवें चोण कर सकते हैं। तो बहुत बहुत धन्यवाद तुहाडा GNA यूनिवर्सिटी पहुँचने। थैंक यू सो मच सर। गुरमीत जी बहुत पिछले बहुत लंबे समय तो GNA यूनिवर्सिटी एजुकेशनल सैक्टर के महत्वपूर्ण सेवावान निभाती आ रही है। जेकर अज के समय से जेकर दुआबा खेत्र की गल करिए हर एक की जुबान से सब तो पहला GNA यूनिवर्सिटी का नाम ही आता है, ब्रांड बन चुके है। एक मोटिव की एजुकेशनल सैक्टर में लैके यूनिवर्सिटी का? बिल्कुल चेतन जी, जिस तरह तुसी दस रहे हैं कि दुआबा खेत्र की GNA यूनिवर्सिटी, सब तो पहला तो मैं ये दसना चाहना कि GNA यूनिवर्सिटी अज ब्रांड बनने का एक कारण होंदा सब तो मेन ही है कि ये एक मैनू जित तक लगता है कि पंजाब च तो है ही है इंडिया लैवल की एक इदां दी यूनिवर्सिटी है जिंदे बैकस्पोर्ट ते आपका इंडस्ट्री हब है। आपकी बहुत वड्डी 1946 तो इंडस्ट्री जी रन कर रहे हैं है, जिड़ी कि एशिया लैवल पर जिन्हों असी की हैगा उनके लिए साडा जिहड़ा प्रोडक्ट है असी जिहड़ा हैगा उनकी सेल कर रहे हैं। सो उस इंडस्ट्री की एक बैकस्पोर्ट के कारण असी इतना वड्डा जिहड़ा अदारा यूनिवर्सिटी है वो चला रहे हैं। और यूनिवर्सिटी का मेन मोटिव यह है कि असी आपके इस पंजाब लैवल की एजुकेशन इंडिया लैवल की एजुकेशन किस तरीके दे नाल उच्च लैवल पर लैके जाना है कि जिहड़ी साडी अज बाहर की दौड़ है बच्चों की जां बच्चों की जिहड़ा बेरोज़गारी का मेन कारण है वो सारा कुछ मैनू लगता है कि असी तां ही कंप्लीट कर पावांगे जेकर असी चंगे अदारे च आपके बच्चे नूं पढ़ाउणे हैं। और GNA यूनिवर्सिटी का जिहड़ा विजन मिशन है वो बिल्कुल क्लीयर है कि असी आपकी यूनिवर्सिटी के जो भी कोर्सेज इतने रन कर रहे हैं है, उन्हों का प्रैक्टिकल इनवायरमेंट असी सब तो ज़्यादा बच्चे प्रोवाइड करते हैं क्योंकि कल जो इंडस्ट्री तुसी जॉब्स के लिए जाना है, बच्चे ने आपकी नौकरी के लिए जाना है तो उदो सब तो पहला प्रैक्टिकल स्किल्स की डिमांड होंगी है क्योंकि जोड़ा इंटरव्यू हों सारा कुल मैं लगता है कि प्रैक्टिकल से आधारित हों जिंद करके बच्चे की चोन होंगी है। और असी इस मोटो के नाल इस विजन के नाल काम कर रहे हैं कि बच्चे हर तरीके की फैसिलिटी दे के उन्हों जिहड़े भी कोर्स चो आया है उस तरीके का उन्होंने जिहड़ा है असी प्रैक्टिकल प्लेटफॉर्म प्रोवाइड करिए कि बच्चे कल नूं इंडस्ट्री का और जिहड़ा एजुकेशन का जिहड़ा गैप हैगा वो असी बहुत अच्छे तरीके नाल जिहड़ा उन्हों असी फुलफिल कर पाईए। गुरमीत जी आम तौर पर वेख्या जाता है कि वख-वख कॉलेजिस दे विच यूनिवर्सिटी दे विच इंजीनियरिंग की जिहड़ी स्टडी सिर्फ ज़्यादातर वधेरे तर रखी जाती है, तुसीं भी चंगी तरह इस गल नूं जानदे हो, पर GNA यूनिवर्सिटी विच किस किस तरह के जिहड़े कोर्सेस अवेलेबल हैगे ने स्टूडेंट्स लई? बिल्कुल, ज़्यादातर जित तक मैं लगता है कॉलेज या यूनिवर्सिटी इंजीनियरिंग सैक्टर के सब तो ज़्यादा कह लो भी अपने आप नूं लैके आउंदे है। बिल्कुल GNA यूनिवर्सिटी भी उस तरीके नाल आपदे इंजीनियरिंग जिहड़ा साडे डिपार्टमेंट्स है जां इंजीनियरिंग दी जिहड़ी पढ़ाई है उहदे लई तां बहुत एक कह लो महत्वपूर्ण रोल है जिहड़ा असीं उह अदा कर रहे हैगे क्योंकि साडे कोल इंजीनियरिंग कोर्स दे विच जिहड़ा हैगा वो असी जिदा मकैनिकल ऑटोमेशन के कोर्सिज जे कि यूनीक कोर्सिज है जे असी प्रोवाइड कर रहे हैं, प्लस जिदा साडे कोल कंप्यूटर साइंस इंजीनियरिंग है, एरोस्पेस इंजीनियरिंग है, जिस तरीके रोबोटिक्स ऑटोमेशन असी रन कर रहे हैं क्योंकि इंजीनियरिंग दे विच जिहड़ी कल नूं जॉब जिहड़ा स्कोप है वो बहुत ज़्यादा है। इस करके इस लाइन के आपदे आप नूं इंस्टीट्यूट नूं तुसी परफेक्ट करना साडा फर्ज भी बनता, होरना इंस्टीट्यूट का भी बनता, उहदे नाल नाल असी आपदी यूनिवर्सिटी के जिवें साडे कोल एनीमेशन
ਐਨੀਮੇਸ਼ਨ ਦਾ ਡਿਪਾਰਟਮੈਂਟ ਹੈ, ਐਨੀਮੇਸ਼ਨ ਐਂਡ ਮਲਟੀਮੀਡੀਆ ਦੇ ਅਸੀਂ ਕੋਰਸਿਸ ਪ੍ਰੋਵਾਈਡ ਕਰਦੇ ਹਾਂ, ਹੋਟਲ ਮੈਨੇਜਮੈਂਟ ਦੇ ਕੋਰਸਿਸ ਪ੍ਰੋਵਾਈਡ ਕਰਦੇ ਹਾਂ। ਉਹਦੇ ਨਾਲ ਨਾਲ ਸਾਡੇ ਕੋਲ GNA ਬਿਜ਼ਨਸ ਸਕੂਲ ਹੈ ਜਿਹਦੇ ਵਿੱਚ ਅਸੀਂ BBA BCOM ਵਗੈਰਾ ਦੇ ਕੋਰਸਿਸ MBA ਵਗੈਰਾ ਬਹੁਤ ਅੱਛੇ ਲੈਵਲ 'ਤੇ ਅਸੀਂ ਪ੍ਰੋਵਾਈਡ ਕਰ ਰਹੇ ਹੈਗੇ ਹਾਂ। ਉਹਦੇ ਨਾਲ ਨਾਲ ਸਾਡੇ ਕੋਲ ਫਿਜ਼ੀਓਥਰੈਪੀ ਦੇ ਕੋਰਸਿਸ ਹੈਗੇ ਆ ਜਿਹੜੇ ਕਿ ਮੈਡੀਕਲ ਲਾਈਨ ਦੇ ਲਈ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਹੈਗੇ ਹਾਂ। ਮੈਡੀਕਲ ਲੈਬ ਟੈਕਨੀਸ਼ੀਅਨ ਦੇ ਕੋਰਸਿਸ ਹੈਗੇ ਆ ਸਾਡੇ ਕੋਲ, ਉਸ ਤਰੀਕੇ ਨਾਲ ਸਪੋਰਟਸ ਦੇ ਸਾਡੇ ਕੋਲ ਜਿਹੜੇ ਹੈਗੇ ਆ ਕਿ ਕੋਰਸਿਸ ਅਵੇਲੇਬਲ ਹੈਗੇ ਆ। ਉਹਦੇ ਨਾਲ ਨਾਲ ਸਾਡੇ ਕੋਲ FCS ਡਿਪਾਰਟਮੈਂਟ ਹੈ ਜਿਹਦੇ ਵਿੱਚ ਕੰਪਿਊਟਰ ਲਾਈਨ ਦੇ ਜਿੱਦਾਂ BCA BSc IT MCA ਵਗੈਰਾ ਅਸੀਂ ਪ੍ਰੋਵਾਈਡ ਕਰਦੇ ਹੈਗੇ ਹਾਂ। ਔਰ ਨਾਲ ਦੀ ਨਾਲ ਸਾਡੇ ਕੋਲ ਇੱਕ ਜਿਹੜਾ ਕੋਰਸ ਹੈ ਉਹ ਪ੍ਰੈਕਟੀਕਲ ਟੋਟਲੀ ਅਸੀਂ ਜਿਹਦੇ 'ਚ ਪ੍ਰੋਵਾਈਡ ਕਰਦੇ ਹਾਂ, ਉਹ ਹੈਗਾ ਬੈਚਲਰ ਆਫ ਡਿਜ਼ਾਈਨ, ਜੋ ਕਿ ਇੰਜੀਨੀਅਰਿੰਗ ਦੇ ਰਿਲੇਟਡ ਅਸੀਂ ਜਿਹੜਾ ਉਹਨੂੰ ਪ੍ਰੋਵਾਈਡ ਕਰਦੇ ਹਾਂ। ਪਰ ਸਰ, ਇੰਨੀਆਂ ਫੈਸਿਲਿਟੀਜ਼ ਦੇ ਬਾਵਜੂਦ ਆਪਾਂ ਅਮੂਮਨ ਵੇਖਦੇ ਹਾਂ ਕਿ ਕਾਲਜਾਂ ਦੇ ਬਾਹਰ ਜਾਂ ਯੂਨੀਵਰਸਿਟੀਜ਼ ਦੇ ਬਾਹਰ ਜਿਹੜੀ ਹੈ ਸਟੂਡੈਂਟਸ ਦੀ ਜਿਹੜੀ ਭੀੜ ਹੈ ਜਾਂ ਇਕੱਠ ਹੈ ਘੱਟ ਹੈ, ਆਲਸ ਸੈਂਟਰਾਂ ਦੇ ਵੱਲ ਜਿਹੜਾ ਜ਼ਿਆਦਾ ਹੈ। ਕਿਉਂ ਇੰਨੀਆਂ ਫੈਸਿਲਿਟੀਜ਼ ਹੋਣ ਦੇ ਬਾਵਜੂਦ ਵੀ ਜਿਹੜੇ ਵਿਦਿਆਰਥੀ ਹੈ ਆਪਣੀ ਮੁੱਢਲੀ ਸਿੱਖਿਆ ਨੂੰ ਮੁਕੰਮਲ ਕਰਨ ਤੋਂ ਬਾਅਦ ਵਿਦੇਸ਼ਾਂ ਵੱਲ ਰੁੱਖ ਕਰਦੇ ਨੇ, ਕੀ ਕਾਰਨ ਮੰਨਦੇ ਹੋ ਤੁਸੀਂ? ਮੈਨੂੰ ਲੱਗਦਾ ਜਿੱਤਨ ਜੀ, ਜੋ ਤੁਹਾਡਾ ਕੁਐਸਚਨ ਅੱਜ ਹਰੇਕ ਕਹਿ ਲਓ ਨਿਊਜ਼ ਵਾਲੇ ਦਾ, ਹਰੇਕ ਮੀਡੀਆ ਵਾਲੇ ਦਾ, ਹਰੇਕ ਐਜੂਕੇਸ਼ਨ ਅਦਾਰੇ 'ਚ ਕੰਮ ਕਰ ਰਹੇ, ਮੈਨੂੰ ਲੱਗਦਾ ਕਿ ਪਰਸਨਲੀ ਇਹ ਤੁਹਾਡਾ ਕੁਐਸਚਨ ਬਣ ਰਿਹਾ ਹੈਗਾ। ਕਿਉਂਕਿ ਅੱਜ ਪੰਜਾਬ ਦੇ ਵਿੱਚ ਬਿਲਕੁਲ ਤੁਸੀਂ ਸਹੀ ਕਿਹਾ ਕਿ ਆਇਲਸ ਇੰਸਟੀਟਿਊਟ ਦੇ ਵਿੱਚ ਭੀੜ ਜ਼ਿਆਦਾ ਹੈਗੀ ਹੈ। ਉਹਦਾ ਕਾਰਨ ਸਭ ਤੋਂ ਵੱਡਾ ਇਹੀ ਹੈ ਕਿ ਇੱਕ ਪੰਜਾਬ ਦੇ ਲੋਕਾਂ ਨੂੰ ਇੱਕ ਭੇਡ ਚਾਲ ਦੇ ਵਿੱਚ ਉਹ ਪੈ ਚੁੱਕੇ ਹੋਏ ਆ ਕਿ ਸ਼ਾਇਦ ਸਾਰਾ ਕੁਝ ਫੋਰਨ ਕੰਟਰੀਆਂ ਦੇ ਵਿੱਚ ਹੀ ਜਾ ਕੇ ਹੈਗਾ। ਕਿਉਂਕਿ ਇੱਕ ਜਣਾ ਜਾਂਦਾ ਤਾਂ ਉਹ ਬਾਹਰ ਜਾ ਕੇ ਜਦੋਂ ਕੋਈ ਥੋੜ੍ਹਾ ਜਿਹਾ ਜਿਹਦੇ ਵਿੱਚ ਉਹਨੂੰ ਕੁਝ ਬੈਨੀਫਿਟ ਲੱਗਦਾ ਉਹ ਦੱਸਦਾ, ਬਾਕੀ ਉੱਥੇ ਸਟਰਗਲ ਬਹੁਤ ਹੈ, ਸਟਰਗਲ ਕੋਈ ਨਹੀਂ ਦੇਖ ਰਿਹਾ ਹੈਗਾ। ਬਸ ਇਹੀ ਹੈ ਕਿ ਸਾਰੇ ਚਾਹੁੰਦੇ ਕਿ ਅਸੀਂ ਬਾਹਰ ਜਾ ਕੇ, ਇੱਥੇ ਕੁਝ ਨਹੀਂ ਹੈਗਾ, ਸਰਕਾਰਾਂ ਦਾ ਕੁਛ ਕਹਿ ਰਹੇ ਹੈਗੇ ਕਿ ਇੱਥੇ ਨਹੀਂ ਸਾਡੇ ਲਈ ਕੋਈ ਪਲੇਟਫਾਰਮ ਅੱਛਾ ਪ੍ਰੋਵਾਈਡ ਕਰ ਰਹੇ। ਬਟ ਇਹ ਸਾਰੀ ਦੌੜ ਨੂੰ ਘਟਾਇਆ ਤਾਂ ਹੀ ਜਾ ਸਕਦਾ ਹੈਗਾ ਜੇਕਰ ਆਪਾਂ ਆਪਦੇ ਐਜੂਕੇਸ਼ਨ ਅਦਾਰਿਆਂ ਵੱਲ, ਸਾਡੀ ਗੌਰਮੈਂਟ ਵੀ, ਪ੍ਰਾਈਵੇਟ ਸੈਕਟਰ ਦੇ ਜਿਹੜੇ ਯੂਨੀਵਰਸਿਟੀ ਕਾਲਜਿਜ ਹੈ ਉਹ ਇਸ ਚੀਜ਼ ਦੇ ਉੱਪਰ ਜੇਕਰ ਫੋਕਸ ਹੋ ਜਾਣ ਵੀ ਜਿੰਨਾ ਵੀ ਬੱਚਾ ਉਹ ਇਨਰੋਲ ਕਰਦੇ ਹੈਗੇ ਆ ਉਹਨਾਂ ਦੀ ਚੰਗੀ ਪਲੇਸਮੈਂਟ ਹੋਏ, ਉਹਨਾਂ ਨੂੰ ਅੱਛਾ ਪੈਕੇਜ ਲੱਗੇ ਕਿ ਉਹਨਾਂ ਨੂੰ ਕੈਨੇਡਾ, ਅਮੈਰੀਕਾ, ਆਸਟ੍ਰੇਲੀਆ ਜਾਣ ਦੀ ਜ਼ਰੂਰਤ ਨਾ ਪਏ। ਮੈਂ ਇਸੇ ਵਿਸ਼ੇ 'ਤੇ ਆ ਰਿਹਾ ਕਿ ਪਲੇਸਮੈਂਟ ਨੂੰ ਲੈ ਕੇ ਵਿਦਿਆਰਥੀ ਹੈ ਜਿਹੜੇ ਵਧੇਰੇ ਤਾਂ ਦੁਚਿੱਤੀ ਦੇ ਵਿੱਚ ਫਸੇ ਰਹਿੰਦੇ ਨੇ। ਪਹਿਲਾਂ ਤਾਂ ਆਪਣੀ ਜਿਹੜੀ ਮੁਕੰਮਲ ਹੈ ਚਾਹੇ ਹਾਈ ਸਕੇਲ ਦੀ ਐਜੂਕੇਸ਼ਨ ਵੀ ਕੰਪਲੀਟ ਕਰਨ ਤੋਂ ਬਾਅਦ ਉਹਨਾਂ ਨੂੰ ਜਿਹੜੇ ਜੋਬਸ ਦੇ ਰਿਕਾਰਡਿੰਗ ਹੈ ਬਹੁਤ ਘੱਟ ਉਹ ਵਿਚਰਦੇ ਨੇ, ਉਹਨਾਂ ਨੂੰ ਬਹੁਤ ਘੱਟ ਜਿਹੜੀਆਂ ਤਨਖਾਹਾਂ ਮਿਲਦੀਆਂ ਨੇ, ਇਸ ਤੋਂ ਵੀ ਨਿਰਾਸ਼ ਨੇ ਵਿਦਿਆਰਥੀ। ਕਿਉਂਕਿ ਜਿਸ ਹਿਸਾਬ ਦੇ ਨਾਲ ਤਨਖਾਹਾਂ ਲੱਗਦੀਆਂ ਨੇ ਉਸ ਹਿਸਾਬ ਨਾਲ ਤਾਂ ਜਿਹੜਾ ਇੱਕ ਸਿੱਖਿਆ ਅਤੇ ਇੱਕ ਹਾਈ ਸਕੇਲ ਦੀ ਸਿੱਖਿਆ ਅਤੇ ਐਜੂਕੇਸ਼ਨ 'ਤੇ ਜੋ ਖਰਚ ਆਉਂਦਾ ਉਹ ਵੀ ਪੂਰਾ ਨਹੀਂ ਹੁੰਦਾ, ਮੇਰੇ ਹਿਸਾਬ ਨਾਲ ਇਹ ਵੀ ਇੱਕ ਕਾਰਨ ਮੈਂ ਸਮਝਦਾ। ਜੀ ਬਿਲਕੁਲ, ਪਰ ਇਹ ਸਾਰਾ ਕੁਝ ਜਿੱਤਣ ਜੀ ਤੁਸੀਂ ਬਿਲਕੁਲ ਸਹੀ ਦੱਸ ਰਹੇ ਹੈਗੇ ਆ ਕਿ ਬਹੁਤ ਜ਼ਿਆਦਾ ਮਾਂ ਬਾਪ ਹੈ ਜੋ ਪੜ੍ਹਾਈ ਹੋਣ ਤੋਂ ਬਾਅਦ, ਬੱਚੇ ਦੀ ਗ੍ਰੈਜੂਏਸ਼ਨ ਤੋਂ ਹੋਣ ਤੋਂ ਬਾਅਦ ਜੇ ਕਿਸੇ ਵੀ ਇੰਸਟੀਟਿਊਟ ਤੋਂ ਪੜ੍ਹਦਾ ਤਾਂ ਜੇਕਰ ਉਹ ਨੌਕਰੀ ਨਹੀਂ ਮਿਲਦੀ ਹੈ ਜਾਂ ਮਿਲ ਰਹੀ ਹੈ ਤਾਂ ਉਹ ਜ਼ਿਆਦਾਤਰ ਇਹੀ ਕਿਤੇ ਨਾ ਕਿਤੇ ਪੇਰੈਂਟਸ ਕਹਿੰਦੇ ਵੀ ਜਿੰਨਾ ਅਸੀਂ ਖਰਚਾ ਕੀਤਾ ਸੀਗਾ ਉਹ ਵੀ ਮੈਨੂੰ ਲੱਗਦਾ ਕਿ ਜੇ 10 ਸਾਲ ਵੀ ਜੋਬ ਕਰੂਗਾ ਤਾਂ ਮੈਨੂੰ ਨਹੀਂ ਲੱਗਦਾ ਪੂਰਾ ਕਰ ਪਾਊਗਾ ਕਿਉਂਕਿ ਪੇ ਸਕੇਲ ਬਹੁਤ ਘੱਟ ਹੈ। ਉਹ ਸਾਰਾ ਕੁਝ ਇੱਕ ਚੀਜ਼ ਦੇ ਨਾਲ ਅਸੀਂ ਉਹਨੂੰ ਰਿਲੇਟ ਕਰ ਸਕਦੇ ਹਾਂ ਕਿ ਜੇਕਰ ਤੁਸੀਂ ਚੰਗੇ ਇੰਸਟੀਟਿਊਟ ਨਾਲ ਜੁੜੇ ਹੈ, ਉਹਦੀ ਅੱਗੇ ਐਸੋਸੀਏਸ਼ਨ ਅੱਛੀ ਬਣੀ ਹੋਈ ਹੈ, ਉਹ ਬੱਚੇ ਨੂੰ ਅੱਜ ਦੇ ਮਾਡਰਨ ਟਾਈਮ ਦੀ ਜਿਹੜੀ ਟੈਕਨੋਲੋਜੀ ਜਾਂ ਫੈਸਿਲਿਟੀਜ਼ ਇੰਡਸਟਰੀ ਨੂੰ ਚਾਹੀਦੀਆਂ ਹੈ ਜਿੱਥੇ ਉਹਨਾਂ ਜੋਬਸ ਕਰਨੀਆਂ, ਜੇਕਰ ਉੱਦਾਂ ਉਸ ਬੱਚੇ ਨੂੰ ਪ੍ਰਪੇਅਰ ਕਰਕੇ ਤੁਸੀਂ ਭੇਜੋਗੇ, ਕਿਉਂਕਿ ਜਿੰਨੀ ਵਧੀਆ ਕੰਪਨੀ ਦਾ, ਵੱਡੀ ਕੰਪਨੀ ਦਾ, MNC ਮਲਟੀਨੈਸ਼ਨਲ ਕੰਪਨੀ ਦਾ ਤੁਸੀਂ ਬੱਚੇ ਜੇਕਰ ਇੰਟਰਵਿਊ ਕਰੈਕ ਕਰਦੇ ਹੈ ਤਾਂ ਮੈਨੂੰ ਲੱਗਦਾ ਕਿ ਉਹ ਬਹੁਤ ਹਾਈ ਲੈਵਲ ਦੇ ਪੈਕੇਜਸ 'ਤੇ ਜਾਂਦੇ ਆ, ਜਿਵੇਂ ਕਿ ਸਾਡੇ ਯੂਨੀਵਰਸਿਟੀ ਦੇ ਹਾਈਐਸਟ ਪੈਕੇਜ ਜਿਹੜੇ ਹੈਗੇ ਆ ਮੈਨੂੰ ਲੱਗਦਾ ਕਿ 10 ਲੱਖ ਤੋਂ ਪਲੱਸ ਦੇ ਜਿਹੜੇ ਗਏ ਹੈਗੇ ਆ ਬੱਚਿਆਂ ਦੇ। ਔਰ ਉਹ ਸਾਰਾ ਕੁਝ ਪੋਸੀਬਲ ਤਾਂ ਹੋਇਆ ਕਿਉਂਕਿ ਜਿੰਨੀਆਂ ਵਧੀਆ ਇੰਡਸਟਰੀਜ਼ ਇੱਥੇ ਆਉਣਗੀਆਂ, ਜਿੰਨੀਆਂ ਵਧੀਆ ਇੰਡਸਟਰੀ ਦੇ ਵਿੱਚ MNC ਦੇ ਵਿੱਚ ਬੱਚਾ ਜਾ ਕੇ ਜੋਬ ਦੇ ਲਈ ਆਪਦਾ ਇੰਟਰਵਿਊ ਕਰੈਕ ਕਰੇਗਾ ਉਨਾ ਹੀ ਜ਼ਿਆਦਾ ਉਹਨੂੰ ਜਿਹੜਾ ਹੈਗਾ ਕਿ ਮੈਨੂੰ ਲੱਗਦਾ ਕਿ ਜੋਬ ਦਾ ਜਿਹੜਾ ਪੇ ਸਕੇਲ ਹੈ ਉਹ ਵਧੀਆ ਮਿਲੇਗਾ ਜੇਕਰ ਉਹਦੇ ਕੋਲ ਨੌਲੇਜ ਇੰਸਟੀਟਿਊਟ ਉਹਨੂੰ ਵਧੀਆ ਪ੍ਰੋਵਾਈਡ ਕਰੇਗਾ। ਗੁਰਮੀਤ ਜੀ, ਇੱਕ ਹੋਰ ਵੀ ਜਿਹੜਾ ਇੱਕ ਅਹਿਮ ਵਿਸ਼ਾ ਹੈ, ਗੱਲਬਾਤ ਆਪਾਂ ਕਰ ਰਹੇ ਐਜੂਕੇਸ਼ਨ ਸੈਕਟਰ ਨੂੰ ਲੈ ਕੇ, ਇੱਕ ਆਪਾਂ ਆਮ ਤੌਰ 'ਤੇ ਵੇਖਦੇ ਹਾਂ, ਆਪਾਂ ਸਕੂਲਾਂ ਦੇ ਵਿੱਚ ਵੇਖਦੇ ਹਾਂ, ਆਪਾਂ ਯੂਨੀਵਰਸਿਟੀ ਦੇ ਵਿੱਚ ਦੇਖਦੇ ਹਾਂ, ਆਪਾਂ ਕਾਲਜਾਂ ਦੇ ਵਿੱਚ ਵੇਖਦੇ ਹਾਂ ਕਿ ਵਿਦਿਆਰਥੀਆਂ ਨੂੰ ਜਿਹੜਾ ਕਿਤਾਬੀ ਕਿਹੜੇ ਬਣਾਇਆ ਜਾਂਦਾ, ਪ੍ਰੈਕਟੀਕਲੀ ਤੌਰ 'ਤੇ ਉਹਨਾਂ ਨੂੰ ਜਿਹੜਾ ਬਹੁਤ ਘੱਟ ਸਿੱਖਣ ਨੂੰ ਮਿਲਦਾ, ਜਿਸ ਕਾਰਨ ਵੀ ਵਿਦਿਆਰਥੀ ਨਿਰਾਸ਼ ਰਹਿੰਦੇ ਨੇ। ਤੁਹਾਡੇ ਵੱਲੋਂ ਵੀ ਬਹੁਤ ਜਿਹੜਾ ਗੁਣਗਾਨ ਕੀਤਾ ਗਿਆ ਯੂਨੀਵਰਸਿਟੀਜ਼ ਦੀਆਂ ਲੈਬੋਰਟਰੀਜ਼ ਨੂੰ ਲੈ ਕੇ ਕਿ ਤੁਹਾਡੇ ਤੋਂ ਰੋਬੋਟ ਦੇ ਲੈਬਸ ਨੇ ਜਾਂ ਹੋਰ ਕੈਮੀਕਲ ਲੈਬਸ ਨੇ, ਕਰੋੜਾਂ ਦੀਆਂ ਮਸ਼ੀਨਾਂ ਜਿਹੜੀਆਂ ਜਿੱਥੇ ਤੱਕ ਮੈਨੂੰ ਜਾਣਕਾਰੀ ਹੈ ਯੂਨੀਵਰਸਿਟੀ ਦੇ ਵਿੱਚ ਅਵੇਲੇਬਲ ਹੈ। ਤੁਸੀਂ ਵੀ ਸਿਰਫ ਉਹ ਕੱਪੜੇ ਨਾਲ ਟੱਕੀਆਂ ਹੋਈਆਂ ਨੇ ਕਿ ਵਿਦਿਆਰਥੀਆਂ ਨੂੰ ਸੱਚੀ ਉਹਨਾਂ 'ਤੇ ਜਿਹੜਾ ਤੁਸੀਂ ਟ੍ਰੇਨਿੰਗ ਵੀ ਦਿੰਦੇ ਹੋ? ਬਿਲਕੁਲ ਜੀ, ਤੁਹਾਡਾ ਇਹ ਸਵਾਲ ਜਿਹੜਾ ਤੁਸੀਂ ਪੁੱਛਿਆ ਉਹ ਹਰ ਮੈਨੂੰ ਲੱਗਦਾ ਕਿ ਆਪਣੇ ਸਮਾਜ 'ਚ ਰਹਿ ਰਹੇ ਮਾਂ ਬਾਪ ਤੱਕ, ਬੱਚਿਆਂ ਤੱਕ ਪਹੁੰਚਣਾ ਜ਼ਰੂਰੀ ਹੈ। ਕਿਉਂਕਿ ਸਵਾਲ ਉਦੋਂ ਹੀ ਬਣਦਾ ਹੈਗਾ ਜਦੋਂ ਆਪਾਂ ਕਿਸੇ ਉਸ
ਜਿੱਦਾਂ ਤੁਹਾਡਾ ਇੱਕ ਵਰਡਿੰਗ ਸੀ ਕਿ ਮਸ਼ੀਨਾਂ ਕੱਪੜੇ ਨਾਲ ਟਕੀਆਂ ਹੀ ਪਈਆਂ ਹੋਈਆਂ, ਯੂਨੀਵਰਸਿਟੀ ਜਾਂਦੇ ਤੇ ਬੱਚੇ ਵੀ ਕੰਮ ਕਰਦੇ ਆ, ਬਿਲਕੁਲ ਇਹ ਸਵਾਲ ਤੁਹਾਡੇ ਦਿਲ ਜਾਂ ਦਿਮਾਗ 'ਚ ਤਾਂ ਹੀ ਆਇਆ ਜੇਕਰ ਕਿਸੇ ਇੰਸਟੀਟਿਊਟ 'ਚ ਜਾਂ ਹੋਰਨਾਂ ਅਦਾਰਿਆਂ 'ਚ ਸ਼ਾਇਦ ਇੱਦਾਂ ਹੁੰਦਾ ਹੋਊਗਾ ਜੋ ਤੁਸੀਂ ਅੱਜ ਕੁਐਸਚਨ GNA ਯੂਨੀਵਰਸਿਟੀ ਲਈ ਕੀਤਾ। ਮੈਂ ਇਹਨੂੰ ਬਿਲਕੁਲ ਕਲੀਅਰ ਕਰੂੰਗਾ ਕਿ GNA ਯੂਨੀਵਰਸਿਟੀ ਦਾ ਮੈਂ ਸਭ ਤੋਂ ਪਹਿਲਾਂ ਇੱਕ ਤੁਹਾਨੂੰ ਵਿਜ਼ਨ ਮੋਟੋ ਦੱਸਿਆ ਸੀਗਾ ਕਿ ਇੱਕ ਇੰਡਸਟਰੀ ਬੇਸਡ ਯੂਨੀਵਰਸਿਟੀ ਹੈ। ਕਰੋੜਾਂ ਰੁਪਏ ਦੀਆਂ ਹਰ ਕਿਸੇ ਕੋਰਸਿਸ ਦੇ ਲਈ ਅਸੀਂ ਜਿਹੜੀਆਂ ਲੈਬਸ ਅਸਟੈਬਲਿਸ਼ ਕੀਤੀਆਂ ਹੋਈਆਂ ਉਹਨਾਂ ਦੇ ਲਈ ਕੱਪੜਾ ਪਾ ਕੇ ਢੱਕਣ ਦਾ ਕੰਮ ਉਹੀ ਕਰਦੇ ਆ ਜਿਨ੍ਹਾਂ ਕੋਲ ਉਹਨਾਂ ਨੂੰ ਕਰਵਾਉਣ ਦੇ ਲਈ ਪ੍ਰੋਫੈਸ਼ਨਲ ਜੇਕਰ ਉਹਨਾਂ ਨਹੀਂ ਰੱਖੇ ਹੋਣਗੇ, ਜੇਕਰ ਉਹਨਾਂ ਮਸ਼ੀਨਸ ਨੂੰ ਚਲਾਉਣ ਦੇ ਲਈ ਜਿਹੜੇ ਜਿਨ੍ਹਾਂ ਕੋਲ ਮਹਾਰਤਾ ਹੈਗੀ ਆ ਐਕਸਪੀਰੀਅੰਸ ਬੰਦੇ ਨਹੀਂ ਰੱਖੇ ਹੋਣਗੇ ਤਾਂ ਨੈਚੁਰਲੀ ਗੱਲ ਹੈ ਕਿ ਕਰੋੜਾਂ ਰੁਪਇਆ ਲੱਗਿਆ ਸਾਡਾ ਉਹ ਮਿੱਟੀ ਹੋ ਜਾਂਦਾ। ਬਟ GNA ਯੂਨੀਵਰਸਿਟੀ ਹੈ ਜਿਹੜੀ ਉਹ ਬਹੁਤ ਅੱਛੇ ਲੈਵਲ 'ਤੇ ਬੱਚਿਆਂ ਦੇ ਥਰੂ ਉਸ ਮਸ਼ੀਨ ਨੂੰ ਓਪਰੇਟ ਕਰਾਉਣ ਦੀ ਟੈਕਨੋਲੋਜੀ ਹੈ ਜਿਹੜੀ ਅਸੀਂ ਇੱਥੇ ਯੂਜ਼ ਕਰ ਰਹੇ ਹਾਂ। ਜ਼ਿਆਦਾਤਰ ਸਾਡੇ ਬੱਚੇ ਆਪਦੇ ਪ੍ਰੈਕਟੀਕਲ ਨੂੰ ਜਿਹੜਾ ਹੈਗਾ ਉਹ ਇਹਨਾਂ ਲੈਬੋਰਟਰੀਜ਼, ਇਹਨਾਂ ਲੈਬਸ ਦੇ ਵਿੱਚ, ਇਹਨਾਂ ਕੰਪਿਊਟਰ ਲੈਬਸ ਦੇ ਵਿੱਚ, ਇਹਨਾਂ ਵਰਕਸ਼ਾਪ ਦੇ ਵਿੱਚ, ਜਿੱਦਾਂ ਸਾਡੇ ਕੋਲ ਅੱਛੀਆਂ ਅੱਛੀਆਂ ਮਸ਼ੀਨਸ ਪਈਆਂ ਹੋਈਆਂ, ਮਹਿੰਗੀਆਂ ਮਸ਼ੀਨਸ ਹੈਗੀਆਂ ਉਹਨਾਂ ਦਾ ਬਹੁਤ ਹਾਈ ਲੈਵਲ 'ਤੇ MNC ਕੰਪਨੀਆਂ ਨੂੰ ਯੂਜ਼ ਕਰਦੀਆਂ, ਤਾਂ ਉੱਦਾਂ ਦੇ ਪ੍ਰੋਫੈਸ਼ਨਲ ਅਸੀਂ ਪ੍ਰੋਵਾਈਡ ਕਰਕੇ ਬੱਚੇ ਨੂੰ ਆਪਦੇ ਜਿਹੜਾ ਪ੍ਰੈਕਟੀਕਲ ਇਨਵਾਇਰਮੈਂਟ ਸਾਡੇ ਕੋਲ ਇਨਫਰਾਸਟ੍ਰਕਚਰ ਆ ਉਹਦੇ ਗੋ ਥਰੂ ਅਸੀਂ ਟਾਈਮ ਟੂ ਟਾਈਮ ਕਰਾਉਂਦੇ ਹਾਂ ਕਿ ਬੱਚਾ ਉਸ ਚੀਜ਼ ਨੂੰ ਪ੍ਰੋਪਰ ਵੇ ਦੇ ਵਿੱਚ ਬੈਨੀਫਿਟ ਲੈਂਦਾ। ਔਰ ਕੱਲ੍ਹ ਨੂੰ ਜਦੋਂ ਇੰਡਸਟਰੀ 'ਚ ਜਾਂਦਾ ਤਾਂ ਜਦੋਂ ਉਹਨੂੰ ਸੇਮ ਮਸ਼ੀਨਰੀ ਸੇਮ ਸੈਟਅਪ ਜਦੋਂ ਕੰਮ ਕਰਨ ਨੂੰ ਮਿਲਦਾ ਤਾਂ ਬੱਚੇ ਦੇ ਲਈ ਨੌਕਰੀ ਕਰਨਾ ਜਾਂ ਨੌਕਰੀ ਲੈਣਾ ਬਹੁਤ ਜ਼ਿਆਦਾ ਆਸਾਨ ਉਹ ਜਿਹੜਾ ਮੈਨੂੰ ਲੱਗਦਾ ਕਿ ਹੋ ਜਾਂਦਾ। ਇੱਕ GNA ਵੱਲੋਂ ਪਿਛਲੇ ਲੰਬੇ ਸਮੇਂ ਤੋਂ ਐਂਟਰੈਂਸ ਕਮ ਸਕਾਲਰਸ਼ਿਪ ਟੈਸਟ ਕਰਵਾਇਆ ਜਾ ਰਿਹਾ ਹੁਸ਼ਿਆਰਪੁਰ ਦੇ ਜ਼ਿਲ੍ਹੇ ਦੇ ਵਿੱਚ ਵੀ, ਤੁਸੀਂ ਵੱਖ ਵੱਖ ਸਕੂਲਾਂ ਦੇ ਵਿੱਚ ਚਾਹੇ ਪ੍ਰਾਈਵੇਟ ਸਕੂਲਸ ਨੇ ਚਾਹੇ ਸਰਕਾਰੀ ਸਕੂਲ ਨੇ ਜਾਂ ਇੰਸਟੀਟਿਊਸ਼ਨਸ ਨੇ, ਉਹਨਾਂ ਦੇ ਬਹੁਤ ਵੱਡੇ ਪੱਧਰ 'ਤੇ ਤੁਸੀਂ ਜਿਹੜੇ ਸਕਾਲਰਸ਼ਿਪ ਟੈਸਟ ਸਟੂਡੈਂਟਸ ਦੇ ਲਏ ਨੇ, ਕਿੰਨੇ ਕੁ ਵਿਦਿਆਰਥੀਆਂ ਨੇ ਲਾਹਾ ਲਿਆ ਇਹਨਾਂ ਟੈਸਟਾਂ ਦਾ? ਬਿਲਕੁਲ ਜਿਦਨ ਜੀ, ਜਿਹੜਾ ਤੁਸੀਂ ਪੁੱਛ ਰਹੇ ਹੋ GNA ਦਾ ਜਿਹੜਾ GU ਸੈਟ ਉਹ ਸੀ ਉਹਨੂੰ ਬੋਲਦੇ ਹੈਗੇ ਆ, GNA ਯੂਨੀਵਰਸਿਟੀ ਦਾ ਜਿਹੜਾ ਐਂਟਰੈਂਸ ਕਮ ਸਕਾਲਰਸ਼ਿਪ ਟੈਸਟ ਹੈ ਉਹ ਟੈਸਟ, ਜਿੱਦਾਂ ਕਿ GNA ਯੂਨੀਵਰਸਿਟੀ ਸਰਦਾਰ ਅਮਰ ਸਿੰਘ ਐਜੂਕੇਸ਼ਨ ਚੈਰੀਟੇਬਲ ਟਰੱਸਟ ਦੇ ਅੰਡਰ ਜਿਹੜੀ ਹੈਗੀ ਹੈ, ਮੀਨਸ ਕਿ ਚੱਲ ਰਹੀ ਹੈਗੀ ਹੈ, ਜਿਹੜੇ ਬੱਚੇ ਵੀ ਇਸ ਐਂਟਰੈਂਸ ਕਮ ਸਕਾਲਰਸ਼ਿਪ ਨੂੰ ਮੀਨਸ ਕਿ ਕਲੀਅਰ ਕਰਦੇ ਹੈਗੇ ਆ ਉਹ ਬੱਚੇ ਜਿਹੜੇ ਪੜ੍ਹਨ ਵਾਲੇ ਆ ਉਹ ਬਹੁਤ ਅੱਛੀਆਂ ਹੈਵੀ ਸਕਾਲਰਸ਼ਿਪਸ ਇਸ ਟੈਸਟ ਦੇ ਵਿੱਚ ਲੈਂਦੇ ਆ, ਜਿਵੇਂ ਕਿ ਬੱਚੇ 60% ਤੋਂ ਲੈ ਕੇ 80-90% ਤੱਕ ਵੀ ਸਕਾਲਰਸ਼ਿਪਸ ਲੈ ਲੈਂਦੇ ਹੈਗੇ ਆ। ਤਾਂ ਉਹਦਾ ਕੀ ਹੈਗਾ ਕਿ ਡਾਇਰੈਕਟਲੀ ਇਨਡਾਇਰੈਕਟਲੀ ਬੱਚਿਆਂ ਦੇ ਲਈ ਔਰ ਬੱਚਿਆਂ ਦੇ ਮਾਂ ਬਾਪ ਦੇ ਲਈ ਉਹ ਬੈਨੀਫਿਟ ਹੈਗਾ, ਕਿਉਂਕਿ ਸਾਡਾ ਇਹ ਟੈਸਟ ਕਰਾਉਣਾ ਮੋਟੋ ਇਹ ਨਹੀਂ ਹੈ ਕਿ ਅਸੀਂ ਜਸਟ ਫੀਸ ਘੱਟ ਕਰ ਰਹੇ ਹਾਂ, ਸਾਡਾ ਮੇਨ ਮੋਟੋ ਹੈ ਕਿ ਅਸੀਂ ਕਰੀਮ ਸਟੂਡੈਂਟਸ ਨੂੰ ਪੜ੍ਹਨ ਵਾਲੇ ਬੱਚਿਆਂ ਨੂੰ ਆਪਦੇ ਕੋਲ ਐਂਟਰੈਂਸ ਦੇ ਥਰੂ ਲੈ ਕੇ ਆਈਏ ਕਿ ਉਹਨਾਂ ਨੂੰ ਅਸੀਂ ਅੱਛਾ ਪੜ੍ਹਾ ਕੇ ਆਪਦੀ ਯੂਨੀਵਰਸਿਟੀ ਦਾ ਇਨਫਰਾਸਟ੍ਰਕਚਰ ਜਿਹੜਾ ਯੂਜ਼ ਕਰਵਾ ਕੇ ਟੈਕਨੋਲੋਜੀ ਨਾਲ ਜੋੜ ਕੇ ਕੱਲ੍ਹ ਨੂੰ ਉਹਦਾ ਜਿਹੜੀ ਪਲੇਸਮੈਂਟ ਹੈ ਉਹਦੀ ਜੋਬ ਹੈ ਉਹਨੂੰ ਜਿਹੜਾ ਰੁਜ਼ਗਾਰ ਹੈ ਅਸੀਂ ਪ੍ਰੋਵਾਈਡ ਕਰੀਏ, ਕਿ ਜਿਹੜਾ ਸਾਡਾ ਮੇਨ ਵਿਜ਼ਨ ਮਿਸ਼ਨ ਹੈ ਕਿ ਬੇਰੁਜ਼ਗਾਰੀ ਨੂੰ ਪੜ੍ਹਾ ਕੇ ਅਸੀਂ ਖਤਮ ਕਰ ਸਕਦੇ ਹਾਂ, ਤਾਂ ਉਹ ਉਸ ਵਿਜ਼ਨ ਮਿਸ਼ਨ ਦੇ ਲਈ ਅਸੀਂ ਜਿਹੜਾ ਸਕਾਲਰਸ਼ਿਪ ਟੈਸਟ ਹੈ ਉਹ ਅਸੀਂ ਜਿਹੜਾ ਇੱਥੇ ਯੂਨੀਵਰਸਿਟੀ ਦੇ ਵਿੱਚ ਕਰਵਾ ਰਹੇ ਹਾਂ। ਔਰ ਮੈਨੂੰ ਲੱਗਦਾ ਕਿ ਹੁਸ਼ਿਆਰਪੁਰ ਜਾਂ ਪੰਜਾਬ ਇੰਡੀਆ ਲੈਵਲ 'ਤੇ ਹਰ ਪਾਸੇ ਟੈਸਟ ਜਿਹੜਾ ਹੈਗਾ ਸਾਡਾ ਔਨਲਾਈਨ ਹੋ ਰਿਹਾ। ਮੈਂ ਉਸੇ ਗੱਲ 'ਤੇ ਆ ਰਿਹਾ ਕਿ ਤੁਹਾਡੇ ਵੱਲੋਂ ਜਿਹੜਾ ਟੈਸਟ ਲਿਆ ਜਾ ਰਿਹਾ ਜਿਹੜੇ ਵਿਦਿਆਰਥੀ ਇਹਨੂੰ ਕਲੀਅਰ ਕਰਦੇ ਨੇ ਉਹ 60% ਤੋਂ ਲੈ ਕੇ ਕਈ ਵਿਦਿਆਰਥੀ ਮੈਂ ਅਜਿਹੇ ਵੀ ਵੇਖੇ ਨੇ ਜਿਹੜੇ 100% ਤੱਕ ਇੱਥੇ ਜਿਹੜੇ ਆਪਣੀ ਜਿਹੜੀ ਲੱਖਾਂ ਦੀ ਜਿਹੜੀ ਹਾਈ ਐਜੂਕੇਸ਼ਨ 'ਤੇ ਲੱਖਾਂ ਦਾ ਖਰਚ ਹੁੰਦਾ ਸਿਰਫ ਕੁਝ ਕੁ ਹਜ਼ਾਰਾਂ ਦੇ ਵਿੱਚ ਰਹਿ ਜਾਂਦਾ। ਯੂਨੀਵਰਸਿਟੀ ਨੂੰ ਕੀ ਫਾਇਦਾ ਇਹਦਾ? ਕਿਉਂਕਿ ਹਰ ਇੱਕ ਆਪਾਂ ਆਮ ਤੌਰ 'ਤੇ ਇੱਕ ਧਾਰਨਾ ਬਣੀ ਹੋਈ ਹੈ, ਚਾਹੇ ਕੋਈ ਐਜੂਕੇਸ਼ਨਲ ਸੈਕਟਰ ਹੈ, ਚਾਹੇ ਇੰਡਸਟਰੀ ਹੈ, ਜਾਂ ਕੋਈ ਵੀ ਸਕੂਲ ਹੈ ਜਾਂ ਇੰਸਟੀਟਿਊਟ ਹੈ, ਸਾਰਿਆਂ ਦਾ ਕੰਮ ਹੈ ਬਿਜ਼ਨਸ ਕਰਨਾ, ਪੈਸੇ ਇਕੱਠੇ ਕਰਨਾ। ਅਤੇ GNA ਦਾ ਕੀ ਮੋਟਿਵ ਹੈ, ਕੀ ਫਾਇਦਾ ਇਸ ਵਿੱਚ? ਬਿਲਕੁਲ ਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੈਗੇ ਹਾਂ ਕਿ ਮੈਂ ਬਾਕੀ ਤੁਹਾਨੂੰ ਕਲੀਅਰ ਕਰ ਹੀ ਦਿੱਤਾ ਹੈਗਾ ਕਿ ਜਿਹੜਾ ਇਹ ਸਕਾਲਰਸ਼ਿਪ ਟੈਸਟ ਦੇ ਥਰੂ ਬੱਚੇ ਇੰਨੀਆਂ ਹੈਵੀ ਸਕਾਲਰਸ਼ਿਪਸ ਲੈ ਕੇ ਹਜ਼ਾਰਾਂ ਲੱਖਾਂ ਰੁਪਏ ਕਹਿ ਲਓ ਖਰਚ ਕਰਨੇ ਜਿਹੜੇ ਕੋਰਸਿਸ 'ਤੇ ਪੈਣੇ ਸੀਗੇ ਸਾਨੂੰ, ਉਹ ਬਹੁਤ ਘੱਟ ਅਮਾਊਂਟ ਦੇ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਜਿਹੜਾ ਅਸੀਂ ਇੱਥੇ ਪ੍ਰੋਵਾਈਡ ਕਰ ਰਹੇ ਹੈਗੇ ਹਾਂ ਉਹਦੇ ਵਿੱਚ GNA ਯੂਨੀਵਰਸਿਟੀ ਦਾ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਹਰ ਅਦਾਰਾ ਜਾਂ ਹਰ ਕਿਸੇ ਵੀ ਹੋਰ ਆਪਾਂ ਕਹੀਏ ਔਰਗਨਾਈਜੇਸ਼ਨ ਜੇ ਕੋਈ ਵੀ ਬਿਜ਼ਨਸ ਕਰ ਰਹੀ ਹੈ ਤਾਂ ਪੈਸੇ ਨੂੰ ਮੁੱਖ ਰੱਖੇਗੀ, ਬਟ GNA ਯੂਨੀਵਰਸਿਟੀ ਦਾ ਜਿਹੜਾ ਅਦਾਰਾ ਹੈ ਇਹ ਇੱਕ ਡਿਫਰੈਂਟ ਸਿਸਟਮ ਦੇ ਨਾਲ ਕਹਿ ਲਓ ਪੰਜਾਬ ਦੇ ਵਿੱਚ ਇੰਡੀਆ ਲੈਵਲ 'ਤੇ ਇੱਦਾਂ ਦੀ ਅਸੀਂ ਸਰਵਿਸ ਪ੍ਰੋਵਾਈਡ ਕਰ ਰਹੇ ਹੈਗੇ ਹਾਂ ਕਿ ਅਸੀਂ ਫੈਸਿਲਿਟੀਜ਼ ਦੇਣੀਆਂ ਹੈਗੀਆਂ, ਅਸੀਂ ਬਿਜ਼ਨਸ ਨਹੀਂ ਕਰਨਾ। ਕਿਉਂਕਿ ਸਾਡੇ ਜੋ ਯੂਨੀਵਰਸਿਟੀ ਦੇ ਪ੍ਰੋ ਚਾਂਸਲਰ ਸਰਦਾਰ ਗੁਰਦੀਪ ਸਿੰਘ ਸੀਰਾ ਉਹਨਾਂ ਦੇ ਪਰਿਵਾਰ ਦਾ ਉਹਨਾਂ ਦਾ ਇੱਕ ਬਹੁਤ ਵੱਡਾ ਇੱਕ ਉਹਨਾਂ ਲਈ ਟੀਚਾ ਜਿਹੜਾ ਮਿੱਥਿਆ ਹੋਇਆ ਕਿ ਅਸੀਂ ਪੰਜਾਬ ਦੇ ਵਿੱਚ ਖੁਸ਼ਹਾਲੀ ਲੈ ਕੇ ਆਉਣੀ ਹੈ, ਪੰਜਾਬ ਦੇ ਬੱਚੇ ਨੂੰ ਐਜੂਕੇਟ ਕਰਕੇ ਉਹਨੂੰ ਰੁਜ਼ਗਾਰ ਪ੍ਰਤਾਪ ਜਿਹੜਾ ਅਸੀਂ ਪ੍ਰਾਪਤ ਕਰਾਉਣਾ ਉਹ ਸਾਰਾ ਕੁਝ ਇਸ ਤਰੀਕੇ ਨਾਲ ਹੋਏਗਾ ਜੇਕਰ ਅਸੀਂ ਬੱਚਿਆਂ ਨੂੰ
ਵਧੀਆ ਤੋਂ ਵਧੀਆ ਆਪਣੇ ਵੱਲੋਂ ਕਹਿ ਲਓ ਇਨਵੈਸਟਮੈਂਟ ਕਰਕੇ ਉਹਦੇ ਤੋਂ ਜ਼ਿਆਦਾ ਕੁਛ ਨਾ ਲੈ ਕੇ ਅਸੀਂ ਆਪਦੇ ਜਿਹੜੇ ਸਿਸਟਮ ਨੂੰ ਹੈ ਉਹ ਬੈਟਰ ਕਰਾਂਗੇ। ਔਰ ਜਿੱਥੇ ਤੱਕ ਮੈਨੂੰ ਲੱਗਦਾ ਕਿ ਇਸੇ ਵਿਜ਼ਨ ਮਿਸ਼ਨ ਦੇ ਵਿੱਚ ਹੀ ਇਸੇ ਸਿਸਟਮ ਦੇ ਅਕੋਰਡਿੰਗ ਯੂਨੀਵਰਸਿਟੀ ਹੈ ਜਿਹੜੀ ਉਹ ਕੰਮ ਕਰ ਰਹੀ ਹੈਗੀ ਹੈ ਕਿ ਆਪਦਾ ਕੋਈ ਵੀ ਕਿਸੇ ਤਰੀਕੇ ਦਾ ਅਸੀਂ ਐਜੂਕੇਸ਼ਨ ਤੋਂ ਬਿਜ਼ਨਸ ਆ ਜਿਹੜਾ ਨਹੀਂ ਕਰਨਾ ਚਾਹੁੰਦੇ ਨਾ ਹੀ ਕਰਾਂਗੇ। ਸਾਨੂੰ ਇਹ ਹੈ ਕਿ ਸਾਨੂੰ ਚੰਗੇ ਬ੍ਰਿਲੀਅੰਟ ਸਟੂਡੈਂਟਸ ਆਉਣ, ਸਾਡੇ ਇਨਫਰਾਸਟ੍ਰਕਚਰ ਨੂੰ ਜੋ ਅਸੀਂ ਫੈਸਿਲਿਟੀਜ਼ ਉਹਨਾਂ ਨੂੰ ਦੇ ਰਹੇ ਹਾਂ ਉਹਨਾਂ ਨੂੰ ਵਧੀਆ ਤਰੀਕੇ ਨਾਲ, ਕਿਉਂਕਿ ਚੇਤਨ ਜੀ ਪੜ੍ਹਨ ਵਾਲਾ ਬੱਚਾ ਆਏਗਾ, ਜੇਕਰ ਕਰੀਮ ਸਟੂਡੈਂਟਸ ਆਉਣਗੇ ਤਾਂ ਸਾਡੀ ਫੈਸਿਲਿਟੀ ਜਿਹੜੀ ਇੰਨੀ ਕੋਸਟਲੀ ਹੈ ਉਹਨੂੰ ਜੇਕਰ ਉਹ ਯੂਜ਼ ਕਰਨਗੇ ਤਾਂ ਮੈਨੂੰ ਲੱਗਦਾ ਕਿ ਉਹ ਆਪਦੇ ਲਈ ਜ਼ਿਆਦਾ ਬੈਨੀਫਿਟ ਲੈ ਕੇ ਜਾ ਰਹੇ ਔਰ ਸਾਨੂੰ ਉਸ ਚੀਜ਼ ਦਾ ਜਿਹੜਾ ਮਾਣ ਮਹਿਸੂਸ ਹੈ, ਸਾਡੇ ਪ੍ਰੋ ਚਾਂਸਲਰ ਹੈ, ਸਾਡੀ ਮੈਨੇਜਮੈਂਟ ਹੈ, ਉਹਨਾਂ ਨੂੰ ਮੈਨੂੰ ਲੱਗਦਾ ਕਿ ਉਦੋਂ ਹੀ ਮਾਣ ਮਹਿਸੂਸ ਹੋਏਗਾ ਜਦੋਂ ਸਾਡਾ ਇੱਥੋਂ ਪੜ੍ਹਿਆ ਹੋਇਆ ਬੱਚਾ ਇੱਕ ਵਧੀਆ ਇੰਡਸਟਰੀ 'ਚ ਸੈਟਲ ਹੁੰਦਾ ਹੈ, ਪੇਰੈਂਟਸ ਉਸ ਚੀਜ਼ ਦੀ ਪਸੰਦ ਪੈਰਾਂ 'ਤੇ ਖੜਾ ਹੋ ਜਾਂਦਾ। ਮਾਪਿਆਂ ਦੀ ਵੀ ਇਹੀ ਪਰੇਸ਼ਾਨੀ ਹੁੰਦੀ ਹੈ ਕਿ ਐਜੂਕੇਸ਼ਨ ਤਾਂ ਆਪਾਂ ਕਰਵਾ ਦੇਵਾਂਗੇ, ਰੁਜ਼ਗਾਰ ਨੂੰ ਲੈ ਕੇ ਚਿੰਤਤ ਰਹਿੰਦੇ ਨੇ ਮਾਪੇ ਵੀ। ਬਿਲਕੁਲ ਜੀ, ਮਾਪਿਆਂ ਦੀ ਦੇਖੋ, ਆਪਾਂ ਪੜ੍ਹਾਈ ਜਾਂ ਕਿਸੇ ਵੀ ਸਿਸਟਮ ਦੇ ਵਿੱਚ ਜਾਂਦੇ ਹਾਂ, ਚਾਹੇ ਫੋਰਨ ਵੀ ਜਾਂਦੇ ਹਾਂ, ਫੋਰ ਐਗਜ਼ਾਮਪਲ ਮੇਨ ਇਹ ਹੁੰਦਾ ਕਿ ਅਸੀਂ ਆਪਦੇ ਆਪ ਨੂੰ ਸੈਟਲ ਕਰੀਏ ਸੈਟਲ। ਬਟ ਜੇਕਰ ਪੰਜਾਬ ਲੈਵਲ, ਇੰਡੀਆ ਲੈਵਲ 'ਚ ਤੁਸੀਂ ਚੰਗੇ ਇੰਸਟੀਟਿਊਟ 'ਚ ਪੜ੍ਹਦੇ ਹੈ, ਚੰਗੀ ਤੁਹਾਨੂੰ ਨੌਲੇਜ ਮਿਲਦੀ ਹੈ, ਤੁਸੀਂ ਹੱਥੀ ਕੰਮ ਕਰਨ ਦੇ ਵਿੱਚ ਆਪਦੇ ਆਪ ਨੂੰ ਪਰਫੈਕਟ ਕਰ ਲੈਂਦੇ ਹੈ, ਤੁਹਾਡੇ ਕੋਲ ਅੱਜ ਦੀ ਮਾਡਰਨ ਟੈਕਨੋਲੋਜੀ ਦੇ ਵਿੱਚ ਕੰਮ ਕਰਨ ਦਾ ਹੁਨਰ ਹੈ, ਤਾਂ ਮੈਨੂੰ ਲੱਗਦਾ ਕਿ ਜਿਹੜੀ ਮਾਪਿਆਂ ਦੀ ਪਰੇਸ਼ਾਨੀ ਹੈ, ਮਾਪਿਆਂ ਦੀ ਪਰੇਸ਼ਾਨੀ ਚੇਤਨ ਜੀ ਜੋਬ ਦੇ ਪ੍ਰਤੀ ਨਹੀਂ ਹੋਣੀ ਚਾਹੀਦੀ। ਮੇਰਾ ਖੁਦ ਐਕਸਪੀਰੀਅੰਸ ਇਹ ਹੈ ਉਹਨਾਂ ਦੀ ਪਰੇਸ਼ਾਨੀ ਹੋਣੀ ਚਾਹੀਦੀ ਵੀ ਅਸੀਂ ਆਪਦੇ ਬੱਚੇ ਨੂੰ ਵਧੀਆ ਤੋਂ ਵਧੀਆ ਇੰਸਟੀਟਿਊਟ ਕਿਵੇਂ ਸਿਲੈਕਟ ਕਰਵਾਈਏ। ਜਦੋਂ ਤੁਹਾਡੇ ਕਹਿ ਲਓ ਬੱਚਿਆਂ ਦੇ ਮਾਂ ਬਾਪ ਨੇ ਇੱਕ ਵਧੀਆ ਪਰਫੈਕਟ ਇੰਸਟੀਟਿਊਟ ਦੀ ਜੇਕਰ ਸਿਲੈਕਸ਼ਨ ਕਰ ਲਈ ਹੈ, ਤਾਂ ਮੈਨੂੰ ਲੱਗਦਾ ਕਿ ਉਹ ਮਾਪਿਆਂ ਦੀ ਫਿਰ ਪਰੇਸ਼ਾਨੀ ਨਹੀਂ ਹੈ, ਉਹ ਇੱਕ ਜ਼ਿੰਮੇਵਾਰੀ ਐਜੂਕੇਸ਼ਨ ਅਦਾਰੇ ਦੀ ਬਣ ਜਾਂਦੀ ਹੈ ਕਿ ਅਸੀਂ ਕਿਸ ਤਰੀਕੇ ਦੇ ਨਾਲ ਉਸ ਬੱਚੇ ਨੂੰ ਪਹਿਲਾਂ ਤਾਂ ਸਕਿਲਡ ਕਰਨਾ, ਸਕਿਲਡ ਕਰਕੇ ਉਹਨੂੰ ਕਿਸ ਤਰੀਕੇ ਨਾਲ ਅਸੀਂ ਅੱਗੇ ਜੋਬ ਦੇ ਲਈ ਜਿਹੜਾ ਹੈਗਾ ਪਲੈਟਫਾਰਮ ਕਿਸ ਤਰੀਕੇ ਨਾਲ ਪ੍ਰੋਵਾਈਡ ਕਰਨਾ ਕਿ ਬੱਚਾ ਆਪਦੇ ਪੈਰਾਂ 'ਤੇ ਖੜਾ ਹੋ ਕੇ ਆਪਦੇ ਮਾਂ ਬਾਪ ਦਾ, ਆਪਦੇ ਟੀਚਰ ਦਾ ਔਰ ਆਪਦੇ ਅਦਾਰੇ ਦਾ ਜਿਹੜਾ ਹੈਗਾ ਉਹ ਜਿਹੜਾ ਕਿ ਨਾਂ ਰੋਸ਼ਨ ਕਰੇ। ਆਖਰੀ ਸਵਾਲ ਹੈ, ਬਹੁਤ ਸਾਰੇ ਸਟੂਡੈਂਟਸ ਦੇਖਣਗੇ ਓਬੀਅਸਲੀ ਇਸ ਇੰਟਰਵਿਊ ਨੂੰ, ਉਹਨਾਂ ਦੇ ਪੇਰੈਂਟਸ ਵੀ ਦੇਖਣਗੇ, ਸੋ ਮਾਪਿਆਂ ਦੀ ਚਿੰਤਾ ਵੀ ਹੁੰਦੀ ਹੈ ਜਿਵੇਂ ਕਿ ਤੁਸੀਂ ਦੱਸਿਆ ਕਿ ਇੱਕ ਵਧੀਆ ਇੰਸਟੀਟਿਊਟ ਜਿਹੜੀ ਸਿਲੈਕਸ਼ਨ ਕਰਨੀ ਚਾਹੀਦੀ ਹੈ, ਜੋ ਵੀ ਤੁਹਾਨੂੰ ਵੇਖ ਰਹੇ ਨੇ, ਕੀ ਮੈਸੇਜ ਉਹਨਾਂ ਨੂੰ ਜਿਹੜਾ ਕਨਵੇ ਕਰਨਾ ਚਾਹੋਗੇ? ਬਿਲਕੁਲ ਜੀ, ਮੈਂ ਜੋ ਵੀ ਤੁਹਾਡੇ ਮਾਧਿਅਮ ਤੋਂ ਚੇਤਨ ਜੀ ਹੁਸ਼ਿਆਰਪੁਰ ਨਿਊਜ਼ ਚੈਨਲ ਤੋਂ ਜਿੰਨੇ ਵੀ ਮੈਨੂੰ ਲੱਗਦਾ ਹੁਸ਼ਿਆਰਪੁਰ ਵਾਸੀ ਜਾਂ ਪੰਜਾਬ ਲੈਵਲ 'ਤੇ ਜਿਨ੍ਹਾਂ ਤੱਕ ਵੀ ਨਿਊਜ਼ ਪਹੁੰਚ ਰਹੀ ਹੈ, ਸਾਡੇ ਵੱਲੋਂ GNA ਯੂਨੀਵਰਸਿਟੀ ਵੱਲੋਂ ਇੱਕੋ ਹੀ ਸੁਜੈਸ਼ਨ, ਇੱਕੋ ਹੀ ਮੈਸੇਜ ਹੈ ਕਿ ਅਸੀਂ ਆਪਦੇ ਬੱਚਿਆਂ ਨੂੰ, ਆਪਦੇ ਸਮਾਜ ਨੂੰ, ਆਪਦੇ ਨੇਸ਼ਨ ਨੂੰ ਅਸੀਂ ਅੱਗੇ ਤਾਂ ਹੀ ਲੈ ਕੇ ਜਾ ਸਕਦੇ ਹਾਂ ਜੇਕਰ ਅਸੀਂ ਕੁਆਲਿਟੀ ਐਜੂਕੇਸ਼ਨ ਨੂੰ ਜਿਹੜਾ ਹੈਗਾ ਇੰਪਰੂਵ ਕਰਾਂਗੇ, ਆਪਦੇ ਅਦਾਰੇ ਨੂੰ ਵਧੀਆ ਰੱਖਾਂਗੇ, ਟਾਈਮ ਟੂ ਟਾਈਮ ਬੱਚੇ ਨੂੰ ਉਹ ਫੈਸਿਲਿਟੀ ਨਾਲ ਜੋੜਾਂਗੇ ਜਿਹੜੀ ਇੰਡਸਟਰੀ ਦੀ ਰਿਕੁਆਇਰਮੈਂਟ ਹੈ, ਜਿਹਦੇ ਨਾਲ ਨੌਕਰੀ ਮਿਲਣੀ ਹੈਗੀ ਹੈ, ਤਾਂ ਸੋ ਇਸੇ ਵਿਜ਼ਨ ਮਿਸ਼ਨ ਦੇ ਵਿੱਚ ਸਾਡੇ ਪ੍ਰੋ ਚਾਂਸਲਰ ਸਰਦਾਰ ਗੁਰਦੀਪ ਸਿੰਘ ਸੀਰਾ ਵਰਕਿੰਗ ਕਰ ਰਹੇ ਹੈਗੇ ਇਸ ਤਰੀਕੇ ਦੇ ਨਾਲ ਕਿ ਉਹਨਾਂ ਦੀ ਮੈਨੇਜਮੈਂਟ ਬਹੁਤ ਸਟਰੋਂਗ ਹੈ ਕਿ ਜਿਹਦੇ ਕਰਕੇ ਉਹ ਬੱਚਿਆਂ ਦੇ ਲਈ ਬਹੁਤ ਜ਼ਿਆਦਾ ਇਨਵੈਸਟਮੈਂਟ ਕਰਕੇ ਉਹਨਾਂ ਨੂੰ ਆਪਦੇ ਪੈਰਾਂ 'ਤੇ ਖੜ੍ਹੇ ਕਰਨ ਦੇ ਯੋਗ ਬਣਾ ਰਹੇ ਹੈ। ਤਾਂ ਸਾਡੇ ਵੱਲੋਂ ਇਹੀ ਸੁਜੈਸ਼ਨ ਹੈ ਕਿ ਤੁਸੀਂ GNA ਯੂਨੀਵਰਸਿਟੀ ਬਾਰੇ, ਇਸ ਇੰਡਸਟਰੀ ਲੈਵਲ ਦੀ ਯੂਨੀਵਰਸਿਟੀ ਬਾਰੇ, ਇੱਕੋ ਮੈਨੂੰ ਲੱਗਦਾ ਛੱਤ ਦੇ ਥੱਲੇ ਤੁਹਾਨੂੰ ਐਜੂਕੇਸ਼ਨ ਔਰ ਇੰਡਸਟਰੀ ਦੋਨੋਂ ਮਿਲਣਗੇ, ਤੁਸੀਂ ਇਸ ਚੀਜ਼ ਵੱਲ ਪੂਰਾ ਗੌਰ ਕਰਕੇ ਯੂਨੀਵਰਸਿਟੀ ਦੇ ਵਿੱਚ ਸਰਚ ਆਊਟ ਕਰਕੇ ਆਪਦੇ ਬੱਚਿਆਂ ਨੂੰ ਇੱਥੋਂ ਤੱਕ ਲਿਆ ਕੇ ਵਧੀਆ ਕੈਰੀਅਰ ਕਾਉਂਸਲਿੰਗ ਦਵਾ ਕੇ, ਵਧੀਆ ਤੋਂ ਵਧੀਆ ਕੋਰਸਿਸ ਦੀ ਸਾਡੇ ਕੋਲ ਸਿਲੈਕਸ਼ਨ ਕਰਵਾ ਕੇ ਆਪਦੇ ਬੱਚੇ ਦਾ ਜਿਹੜਾ ਤੁਸੀਂ ਭਵਿੱਖ ਹੈ ਉਹ ਬਣਾ ਸਕਦੇ ਹੈਗੇ ਹੈ, ਕਿਉਂਕਿ ਅਸੀਂ ਬੱਚਿਆਂ ਦਾ ਹਰ ਪਾਸਿਓਂ ਤੁਹਾਡਾ ਵਿਕਾਸ ਕਰ ਰਹੇ ਹੈਗੇ ਹਾਂ ਕਿ ਜਿਹਦੇ ਕਰਕੇ ਤੁਹਾਨੂੰ ਟੈਕਨੀਕਲ ਪੜ੍ਹਾਈ ਹੈ ਚਾਹੇ ਕਿਸੇ ਵੀ ਹੋਰ ਕੋਰਸ ਦੀ ਪੜ੍ਹਾਈ ਹੈਗੀ ਹੈ ਉਹਨੂੰ ਦੇਣ ਦੇ ਨਾਲ ਨਾਲ ਅਸੀਂ ਜਿਹੜੀਆਂ ਤੁਹਾਨੂੰ ਹੈਵੀ ਸਕਾਲਰਸ਼ਿਪਸ ਵੀ ਪ੍ਰੋਵਾਈਡ ਕਰ ਰਹੇ ਹਾਂ ਕਿ ਪੜ੍ਹਨ ਵਾਲਾ ਬੱਚਾ ਪੜ੍ਹਨ ਤੋਂ ਬਿਨਾਂ ਨਾ ਰਹਿ ਪਾਏ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਚੇਤਨ ਜੀ ਹੁਸ਼ਿਆਰਪੁਰ ਨਿਊਜ਼ ਦਾ, ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਆਪਦੀ ਮੈਨੇਜਮੈਂਟ ਦਾ ਜਿਨ੍ਹਾਂ ਨੇ ਇੱਕ ਵਧੀਆ ਲੈਵਲ 'ਤੇ ਇੰਨੇ ਵੱਡੇ ਇੰਸਟੀਟਿਊਟ ਨੂੰ, ਇੰਨੀ ਵੱਡੀ ਯੂਨੀਵਰਸਿਟੀ ਨੂੰ ਅੱਗੇ ਲੈ ਕੇ ਅਸੀਂ ਜਾ ਰਹੇ ਹੈਗੇ ਹਾਂ, ਔਰ ਪਰਮਾਤਮਾ ਕਰੇ ਕਿ ਅਸੀਂ ਇਸੇ ਤਰੀਕੇ ਨਾਲ ਹੀ ਆਪਦੇ ਪੰਜਾਬ ਨੂੰ ਹੌਲੀ ਹੌਲੀ ਦੁਬਾਰਾ ਉਸ ਖੁਸ਼ਹਾਲੀ ਦੇ ਵਿੱਚ ਲੈ ਕੇ ਆਈਏ, ਕਿਉਂਕਿ ਜੇ ਜਿਵੇਂ ਕਹਿੰਦੇ ਕਿ ਪੜ੍ਹੇਗਾ ਤਾਂ ਨੇਸ਼ਨ ਪੜ੍ਹੇਗਾ ਤਾਂ ਅੱਗੇ ਵਧੇਗਾ, ਉਹੀ ਇੱਕ ਸਲੋਗਨ ਹੈਗਾ ਕਿ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਅਸੀਂ ਹਰ ਸਮਾਜ ਦੇ ਮਾਂ ਬਾਪ ਤੱਕ ਉਹ ਮੈਸੇਜ ਪਹੁੰਚਾ ਪਾਈਏ ਕਿ ਆਪਾਂ ਨੂੰ ਆਪਦੇ ਬੱਚਿਆਂ ਦੇ ਲਈ ਫਿਕਰ ਸਿਰਫ ਇੰਸਟੀਟਿਊਟ ਲਈ ਤੁਸੀਂ ਕਰੋ, ਚੰਗਾ ਇੰਸਟੀਟਿਊਟ ਤੁਹਾਡੇ ਵੱਲੋਂ ਅਗਰ ਸਿਲੈਕਟ ਹੁੰਦਾ ਉੱਥੇ ਜਾ ਕੇ ਤੁਸੀਂ ਦੇਖਦੇ ਹਾਂ ਕਿ ਬੱਚੇ ਨੂੰ ਕੀ ਕੁਝ ਮਿਲੇਗਾ, ਔਰ ਜੇਕਰ ਉਹ ਸਾਰਾ ਕੁਝ ਆਪਾਂ ਨੂੰ ਮਿਲ ਜਾਂਦਾ ਤਾਂ ਤੁਹਾਡਾ ਬੱਚਾ ਮੈਨੂੰ ਲੱਗਦਾ ਕਿ ਆਪਦੀ ਪੜ੍ਹਾਈ ਦੇ ਵਿੱਚ ਹੀ ਜਿਹੜਾ ਹੈਗਾ ਕਿ ਇਸ ਤਰੀਕੇ ਦੀ ਸਾਡੇ ਕੋਲੋਂ
ਜਿਹੜੀ ਜੌਬ ਉਹ ਲੈ ਕੇ ਨਿਕਲੇਗਾ ਕਿਉਂਕਿ ਮੈਂ GNA ਯੂਨੀਵਰਸਿਟੀ ਦਾ ਇਹ ਜੋ ਸਿਸਟਮ ਸਾਡਾ ਹੈਗਾ ਉਹ ਇੱਕ ਯੂਨੀਵਰਸਿਟੀ ਨੈਕ ਅਕ੍ਰੀਟਡ ਯੂਨੀਵਰਸਿਟੀ ਹੈ ਜਿਹਦਾ ਕਿ ਸਾਨੂੰ ਇੱਕ ਬਹੁਤ ਵਧੀਆ ਪਿੱਛੇ ਜੇ ਇਸ ਚੀਜ਼ ਦਾ ਵੀ ਬੈਨੀਫਿਟ ਹੋਇਆ ਤਾਂ ਸੋ ਇਸ ਤਰੀਕੇ ਨਾਲ ਤੁਸੀਂ ਯੂਨੀਵਰਸਿਟੀ ਦਾ ਜਿਹੜਾ GNA ਦਾ ਜੋ ਹੁਸ਼ਿਆਰਪੁਰ ਟੂ ਫਗਵਾੜਾ ਰੋਡ ਦੇ ਉੱਪਰ ਯੂਨੀਵਰਸਿਟੀ ਸਥਿਤ ਹੈ ਔਰ ਇਸੇ ਹੀ ਕਹਿ ਲਓ ਰੋਡ ਦੇ ਉੱਪਰ ਸਾਡੀਆਂ ਇੰਡਸਟਰੀਜ਼ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਚੀਜ਼ ਵੱਲ ਜ਼ਰੂਰ ਗੌਰ ਕਰਕੇ ਆਪਣੇ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਬਣਾਓ। Multicultural network community. We groom competent global citizens to effect positive change around them.